ਕੀ ਹਾਲ ਚਾਲ ਸਾਰੇ ਭਰਾਵਾਂ ਦੇ। ਤੇ ਅੱਜ ਕਰਦੇ ਆਪਾਂ ਪਹਿਲੇ ਵਲੌਗ ਦੀ ਸਟਾਰਟਿੰਗ ਤੇ ਦਿਖਾਉਂਦੇ ਆਪਣਾ ਫਾਰਮ। ਇਹ ਆਪਣੀ ਨੀਲਮ ਤੇ ਅੱਗੇ ਆ ਗਈ ਆਪਣੀ ਸਪੀਟਾ ਆ ਗਈ ਅੱਗੇ ਆਪਣੀ। ਤੇ ਇਹ ਵੀ ਮਿੱਤਰੋ ਲਗਭਗ ਇਹ ਇੱਧਰ ਆ ਗਈ ਆਪਣੀ ਬਰਕਤ। ਤੇ ਇਹਦੇ ਮਗਰ ਬਸ਼ੇਰੀ ਆ ਨੱਥੋ ਕਹਿੰਦੇ ਸੁਖਮਨ ਦੀ, ਬਹੁਤ ਸੋਹਣੀ। ਤੇ ਅੱਗੇ ਦਿਖਾਉਂਦੇ ਆਪਣੀਆਂ ਜਿਹੜੀਆਂ ਘੋੜੀਆਂ ਸੇਲ ਪਰਚੇਜ਼ ਵਾਲੀਆਂ। ਇੱਧਰ ਮਾਰਵਾੜੀ ਘੋੜੀ ਆ ਗਈ, ਲਗਭਗ ਇਹਦੀ ਉਮਰ ਹੋਊਗੀ ਲਗਭਗ 4 ਸਾਲ ਇਹਦੀ ਉਮਰ ਹੋਊਗੀ। ਤੇ 2 ਨੰਬਰ ਤੇ ਆ ਗਈ ਆਪਣੀ ਫੇਰ ਚੰਬੀ ਘੋੜੀ। ਤੇ ਇਹਦਾ ਨਾਂ ਹਜੇ ਰੱਖਣਾ ਹੈ, ਦੱਸਿਓ। ਇਹ ਹਜੇ ਆਪਾਂ ਕੱਲ੍ਹ ਹੀ ਲੈ ਕੇ ਆਂਦੀ ਆ। ਤੇ ਅੱਗੇ ਆ ਗਈ ਆਪਣੀ ਚੰਬੀ ਘੋੜੀ। ਇਹਨੂੰ ਮਿੱਤਰੋ ਹੋ ਗਿਆ ਲਗਭਗ ਆਪਾਂ ਨੂੰ ਪਰਚੇਸ ਕੀਤੇ ਮਹੀਨਾ। ਤੇ ਇਹਦੇ ਮਗਰ ਬਹੁਤ ਹੀ ਸ਼ਾਨਦਾਰ ਬਸ਼ੇਰੀ ਆ। ਤੇ ਇਹਦਾ ਨਾਂ ਆਪਾਂ ਰੱਖਿਆ ਹੈਗਾ ਲੈਚੀ। ਤੇ ਇਹ ਵੀ ਸੇਲ ਲਈ ਆ ਮਿੱਤਰੋ। ਤੇ ਅੱਗੇ ਆ ਗਈ ਆਪਣੀ ਲਾਲ ਘੋੜੀ, ਜਿਹੜੀ ਆਪਣੀ ਸਾਊਥ ਫਾਰਮ ਦੀ ਪਹਿਲੀ ਘੋੜੀ ਆ। ਤੇ ਇਹਦੇ ਮਗਰ ਵੀ ਬਹੁਤ ਸੋਹਣੀ ਬਸ਼ੇਰੀ ਆ ਆਪਣੇ ਵਾਲੇ ਸੁਖਮਨ ਦੀ ਵੀ। ਤੇ ਇਹਦਾ ਨਾਂ ਰੱਖਿਆ ਹੈਗਾ ਆਪਾਂ ਮੋਨਾਲੀਜ਼ਾ। ਤੇ ਅੱਗੇ ਆਪਾਂ ਦਿਖਾਉਂਦੇ ਤੁਹਾਨੂੰ ਆਪਣਾ ਸੁਖਮਨ, ਜੁੜੇ ਰਹੋ। ਆ ਗਿਆ ਆਪਣਾ ਸੁਖਮਨ। ਇਹ ਵੀ ਅੱਜ ਮੀਂਹ ਕਰਕੇ ਬਾਹਰ ਨਹੀਂ ਕੱਢਿਆ, ਅੰਦਰ ਹੀ ਖੜਾ ਹੈ। ਤੇ ਅੱਗੇ ਕਰਦੇ ਆ ਇਹਦੀ ਮੇਲੇ ਦੀ ਤਿਆਰੀ ਹੁਣ ਬਸ ਸ਼ੁਰੂ ਥੋੜ੍ਹੇ ਟਾਈਮ ਵਿੱਚ। ਹੁਣ ਇਹ ਥੋੜ੍ਹਾ ਜਿਹਾ ਬਾਹਰ ਅੰਦਰ ਨਹੀਂ ਕੱਢਦੇ ਕਰਕੇ ਤਾਂ ਅਗਰੈਸਿਵ ਹੋਇਆ ਰਹਿੰਦਾ ਹੈ। ਤੇ ਹੌਲੀ ਹੌਲੀ ਬਸ ਇਹਨੂੰ ਕੱਢਣ ਲੱਗਦੇ ਆ। ਥੋੜ੍ਹੇ ਦਿਨਾਂ ਤੱਕ ਦਿਖਾਵਾਂਗੇ ਤੁਹਾਨੂੰ ਬਾਹਰ ਕੱਢ ਕੇ ਵੀ ਇਹ। ਤੇ ਦਿਖਾਉਂਦੇ ਆ ਅੱਗੇ ਤੁਹਾਨੂੰ ਆਪਣੇ ਫਾਰਮ ਦੇ ਬਰਡਸ।